ਖਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਗੁਨਹੀ ਭਰਿਆ ਮੈਂ ਫਿਰਾਂ ਲੋਕ ਕਹਿ ਦਰਵੇਸ ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ ਜਹਿ ਜਹਿ ਦੇਖਾਂ ਤਹਿ ਤਹਿ ਤੂੰ ਹੈ ਤੁਝ ਤੇ ਨਿਕਸੀ ਫੂਟ ਮਰਾਂ ਹਮ ਅਵਗੁਣ ਪਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ ਬਿਖੈ ਬਿਖ ਖਾਈ ਮਾਇਆ ਮੋਹ ਪਰਮ ਪੈ ਭੁੱਲੇ ਸੁਤ ਦਾਰਾ ਸਿਉਂ ਪ੍ਰੀਤ ਲਗਾਈ ਇਕੋਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤ੍ਰਾਸ ਮਿਟਾਈ ਇੱਕ ਅਰਦਾਸ ਪਾਠ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਣਾਈ ਡੰਡੋਤ ਬੰਧਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇਰਾ ਖੋ ਪ੍ਰਭੂ ਨਾਨਕ ਦੇ ਕਰ ਹੱਥ ਡੋਲਨ ਤੇਰਾ ਖੋ ਪ੍ਰਭੂ ਨਾਨਕ ਦੇ ਕਰ ਹੱਥ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਓ ਮਹਾਨ ਚਬਰ ਛਤਰ ਤਖਤਾਂ ਦੇ ਮਾਲਕ ਅਕਾਲ ਪੁਰਖ ਦੇ ਸਰਗੁਣ ਸਰੂਪ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਆਪ ਜੀ ਬੜੇ ਸਮੇਂ ਤੋਂ ਆਪ ਜੀ ਮਨ ਬਿਰਤੀਆਂ ਇਕਾਗਰ ਕਰਕੇ ਸੱਚੇ ਪਾਤਸ਼ਾਹ ਜੀ ਦੇ ਨਿੱਘੀ ਗੋਦ ਵਿੱਚ ਜੁੜ ਬੈਠ ਕੇ ਆਪ ਜੀ ਕੀਰਤਨ ਸਰਵਣ ਕਰ ਰਹੇ ਸਨ ਉਪਰੰਤ ਆਪ ਜੀ ਗਿਆਨੀ ਜੀ ਪਾਸੋਂ ਢਾਡੀ ਵਾਰਾਂ ਅਤੇ ਇਤਿਹਾਸ ਆਪ ਜੀ ਸਰਵਣ ਕਰ ਰਹੇ ਸਨ ਜਿਸ ਤਰੀਕੇ ਦੇ ਨਾਲ ਆਪ ਜੀ ਨੂੰ ਦੱਸਿਆ ਗਿਆ ਹੈ ਆਪਾਂ ਕੁਝ ਸਮੇਂ ਵਾਸਤੇ ਆਪਾਂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕਰਕੇ ਆਪ ਜੀ ਇਹਨਾਂ ਮਹਾਨ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਆਪ ਜੀ ਗੁਰੂ ਦੀ ਯਾਦ ਵਿੱਚ ਆਪ ਜੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਅਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ ਆਪ ਜੀ ਇਕੱਤਰ ਹੋਏ ਹੋ ਦਾਸ ਭਾਵੇਂ ਇਸ ਧਰਤੀ ਦਾ ਨਹੀਂ ਦਾਸ ਕਨੇਡਾ ਦਾ ਜੰਪਲ ਪਰ ਇੱਕ ਆਪਾਂ ਬੜੀ ਵੱਡੀ ਚੀਜ਼ ਇਸ ਧਰਤੀ 'ਤੇ ਆਪਾਂ ਕਈ ਵਾਰੀ ਭੁੱਲ ਜਾਂਦੇ ਹਾਂ ਪਿਆਰਿਓ ਉਹ ਇਹ ਹਾਂ ਕਿ ਇਸ ਧਰਤੀ ਦਾ ਮੁੱਲ ਇਸ ਧਰਤੀ ਦੀ ਵਡਿਆਈ ਕੋਈ ਵੀ ਚੀਜ਼ ਆਪਾਂ ਜਦੋਂ ਆਖਦੇ ਹਾਂ ਕਿ ਬੜਾ ਬੜੇ ਭਾਗਾਂ ਵਾਲੀ ਹੈ ਪਿਆਰਿਓ ਆਪਾਂ ਇਹ ਵੀ ਆਖਦੇ ਹਾਂ ਕਿ ਇਹ ਧਰਤੀ ਬੜੀ ਭਾਗਾਂ ਵਾਲੀ ਹੈ ਪਰ ਇੱਕ ਗੱਲ ਯਾਦ ਰੱਖਿਓ ਪਿਆਰਿਓ ਇਹ ਧਰਤੀ ਭਾਗਾਂ ਵਾਲੀ ਨਹੀਂ ਇਹ ਧਰਤੀ ਨੂੰ ਭਾਗਾਂ ਵਾਲੀ ਬਣਾਇਆ ਗਿਆ ਜਦੋਂ ਧੰਨ ਧੰਨ ਸ਼੍ਰੀ ਗੁਰੂ
नानक देव जी सच्चे पातशाह जी ने इस धरती पर प्रकाश किया। जदों धन धन श्री गुरु रामदास जी सच्चे पातशाह इस धरती पर आए, जदों गुरु ग्रंथ साहिब जी सच्चे पातशाह जी का प्रकाश होया, इस धरती के महान शहीद सिंघणियां जिन्हां ने अपनी खोपड़ी लुहा के बच्चे मरवा के अपना सीस गुरु के दर से अर्पण किया, भेट किया, प्यारियो इस धरती भागां वाली है। पर प्यारियो आपां इह विचारां नूं मुख रखदे होइआं सब तो पहला दास आप जी की असीस बख्शदा होइआ आप जी मेरा भरिया हथ इस बच्चे के सीस उपर रख करके आप ही गुरु बुलवाउण सारी संगत असीस बख्शदे होइआ कलगीधर पातशाह जी के बख्शे हुए खजानिया विचों फतेह की सांझ पाई है जी। सारी संगत गज वज के फतेह बुलाओ, वाहेगुरु जी का खालसा वाहेगुरु जी की फतेह। इस संसार दे विच कई चीज़ां नूं कीमती आख्या गया, पर जदों आपां किसी चीज़ की कीमत पाउणी होवे प्यारिओ कीमत ताइयों पाई जाती है जे उस तो उल्ट कोई बेकीमती चीज़ होवे। जिवें आपां प्रकाश दा लाइट दा आपां उहदा इक कीमत इक मुल पाउने आ क्योंकि अंधेरा है, जे अंधेरा ना हुंदा तां प्रकाश दा कोई मुल ना होना। अमीरी दी ताइयों कीमत है जे गरीबी है, जोर दी ताइयों ताकत है ताइयों मुल है क्योंकि कमजोरी भी है, लंबाई है तो कोई मदरा भी है, कोई उच्चा है कोई नीवा है, गर्मी है तो ताई ठंड दी कीमत है। संसार दे विच कई चीज़ की कीमत अपने अखां नाल भी पाई जाती है प्यारे हो, कई चीज़ कीमती होवे पर अपनी अखां दे अंधकार करके आपां उस चीज़ नूं उस वस्तु नूं आपां कीमती भावें ना समझे, ये अपनी अज्ञानता है, अपनी अज्ञानता, अपने अखां दा अपने मन दा अंधकार। जदों आपां सच्चे पातशाह गुरु रामदास जी नूं याद करदे हां उहनां दी बाणी विचों बड़ा एक प्यारा शब्द मिलदा, जिहड़े सहज पाठ करदे हन उहनां नूं शब्द याद होवेगा कि सच्चे पातशाह जैत श्री राग दे दूसरे शब्द विच दसदे हन, जैत श्री महला चौथा, हीरा लाल अमोलक है भारी, बिन गाहक मीका काखा। कि एक हीरा बड़ा ही कीमत है प्यारियो, हीरे की कीमत जिथे इतने हीरा लाल आख्या है उन्होंने डायमंड का इतने अर्थ आप करांगे। डायमंड क्यों, जिन्हों आप चिट्टा हीरा आख्या जाने, चिट्टा हीरा जिहड़ा सारे हीरियां विचों कीमती है, उस हीरे नूं होर कोई भी हीरा कट नहीं सकता, वो हीरा कच्च नूं कट जांदा बाकी हीरियां नूं कट जांदा, पर उस जिस उस हीरे नूं कटना होवे उस हीरे दे नाल ही कटिया जांदा, कोई होर हीरा उस डायमंड नूं कट नहीं सकता। उसकी कीमत बाकी हीरियां नालों वडमुल्ली है, बड़ी उच्ची है। तो इत्थे गुरु रामदास जी आखदे हन कि हीरा लाल अमोलक है भारी, बिन गाहक मीका काखा। उस हीरे नूं कड़न तो पहला वह हीरे दे उपर कई लोग तुरदे फिरदे होणगे, ठोकरां मरद वजदियां होणगियां प्यारियो, कई आखदे हन कि यह शायद पत्थर ही है, पर जदों उस रतन दा गाहक मिलिया, रतन गाहक गुरसाधु देखियो, तब रतन बिखानो लाखा। तो उस तरीके नाल जदों इस रतन दी कीमत पई, इस हीरे दी कीमत पई, जदों उस गुरु अमरदास जी सच्चे पातशाह ने इस गुरु रामदास जी दे हीरे नूं घड़ के दुनिया दे अगे रखिया ते आख्या जिस नूं तुसीं ठोकरां मारदे सन, जिसनों तुसी आखदे सन कि दे मंदे भाग ने प्यारे, जिस तरीके दे नाल ज्ञानी जी आप जी सारे नूं दस के गए हैं कि एक साल की आयु विच
गुरु रामदास जी सच्चे पातशाह दिना दी माता जी माता दया कौर जी वो चढ़ाई कर गए सन। 7 साल की आयु विच गुरु रामदास जी सच्चे पातशाह जी दे पिता बापू हरदास जी चढ़ाई कर गए सन। पहरे हो माँ प्यो की कीमत कौन पा सकता, माँ क्यों दी माँ प्यो की कीमत उही दस सकते हैं जिन्हां कोल माँ प्यो अज नहीं। ਭਾਵੇਂ ਆਪਣੇ ਕੋਲ ਹੋਰ ਰਿਸ਼ਤੇਦਾਰ ਹਨ, ਆਪਣੇ ਕੋਲ ਮਾਸੀਆਂ ਹਨ, ਭੂਆਂ ਹਨ, ਪਰ ਮਾਂ ਪਿਓ ਦੀ ਥਾਂ ਕੋਈ ਵੀ ਨਹੀਂ ਲੈ ਸਕਦਾ, ਮਾਂ ਦੀ ਥਾਂ ਨਹੀਂ। ਇਸੇ ਤਰੀਕੇ ਦੇ ਨਾਲ ਜਦੋਂ ਭਾਈ ਜੇਠਾ ਜੀ ਦੇ ਰਿਸ਼ਤੇਦਾਰਾਂ ਨੇ ਭਾਈ ਜੇਠਾ ਜੀ ਨੂੰ ਠੋਕਰ ਮਾਰੀ, ਇੱਥੇ ਤੱਕ ਆਖਿਆ ਗਿਆ ਕਿ ਜਦੋਂ ਇਹਦੀ ਮਾਂ ਦਾ ਸੰਸਕਾਰ ਹੋਣਾ ਹੋਇਆ ਉਹਨਾਂ ਨੇ ਇਹ ਆਖਿਆ ਕਿ ਇਹ ਨਹੀਂ ਭਲਾ ਕਿ ਆਪਾਂ ਇਹਨੂੰ ਵੀ ਚੱਕ ਕੇ ਅੱਗ ਦੇ ਵਿੱਚ ਹੀ ਸੁੱਟ ਦਈਏ। ਜਦੋਂ 7 ਸਾਲ ਦੀ ਆਯੂ ਦੇ ਵਿੱਚ ਉਹਨਾਂ ਦੇ ਪਿਤਾ ਦਾ ਸੰਸਕਾਰ ਹੋਇਆ ਤਾਂ ਇਹਨਾਂ ਨੇ ਆਖਿਆ ਕਿ ਇਹ ਨਹੀਂ ਚੰਗਾ ਕਿ ਆਪਾਂ ਇਹਨੂੰ ਵੀ ਅੱਗ ਦੇ ਵਿੱਚ ਹੀ ਸੁੱਟ ਦਈਏ। ਪਿਆਰਿਓ ਇੰਨਾ ਕਸ਼ਟ ਚੱਲਣਾ, ਜਿਸ ਤਰੀਕੇ ਨਾਲ ਗਿਆਨੀ ਜੀ ਨੇ ਖੈਰ ਆਪ ਜੀ ਨੂੰ ਬੜੇ ਵਿਸਥਾਰ ਨਾਲ ਦੱਸਿਆ ਗਿਆ ਹੈ, ਪਰ ਪਿਆਰਿਓ ਇੱਕ ਇਹ ਵੀ ਹੁੰਦੀ ਹੈ ਕਿ ਜਦੋਂ ਆਪਣੇ ਹੀ ਸੁੱਖ ਸਿਉਂ ਸਭ ਲਾਗੇ ਕਿਆ ਦਾਰਾ ਮੈਂ ਕਿਆ ਮੀਤ। ਜਦੋਂ ਆਪਣੇ ਸੁੱਖ ਦਾ ਵੇਲਾ ਹੁੰਦਾ ਉਦੋਂ ਸਭ ਹਾਜ਼ਰ ਹਨ, ਜਦੋਂ ਦੁੱਖ ਦਾ ਵੇਲਾ ਉਦੋਂ ਕੋਈ ਨਹੀਂ। ਸੁੱਖ ਵੇਲੇ ਸਾਰੇ ਹਾਜ਼ਰ, ਦੁੱਖ ਵੇਲੇ ਸਾਰੇ ਮੂੰਹ ਮੋੜ ਜਾਣਗੇ। ਪਿਆਰਿਓ ਜਦੋਂ ਪਤਾ ਲੱਗਾ ਰਿਸ਼ਤੇਦਾਰਾਂ ਨੂੰ ਕਿ ਸਾਡਾ ਜੇਠਾ ਗੁਰੂ ਘਰ ਦਾ ਜਵਾਈ ਬਣ ਚੁੱਕਾ, ਆਖਦੇ ਹੋਏ ਕਿ ਆਪਾਂ ਵੀ ਉਸ ਧਰਤੀ ਵੱਲ ਨੂੰ ਤੁਰ ਪੈਂਦੇ ਹਾਂ, ਆਪਾਂ ਵੀ ਆਪਣੇ ਜਵਾਈ ਦੇ ਦਰਸ਼ਨ ਕਰਦੇ ਨੇ, ਪਤਾ ਨਹੀਂ ਕਿਹੜੇ ਮਹਿਲਾਂ ਵਿੱਚ ਰਹਿੰਦਾ ਹੋਣਗਿਆ, ਕੀ ਪਤਾ ਸਾਨੂੰ ਵੀ ਉਹਦੇ ਵਿੱਚੋਂ ਕੁਛ ਮਿਲੂਗਾ, ਸਾਡਾ ਬੜਾ ਮਾਣ ਸਤਿਕਾਰ ਹੋਵੇਗਾ। ਜਦੋਂ ਰਿਸ਼ਤੇਦਾਰ ਆਏ ਤਾਂ ਇਹਨਾਂ ਨੇ ਪੁੱਛਿਆ ਕਿ ਸਾਨੂੰ ਇਹ ਨਹੀਂ ਪਤਾ ਕਿ ਭਾਈ ਜੇਠਾ ਕਿਹੋ ਜਿਹਾ ਦਿਖਦਾ, ਬੜੀ ਛੋਟੀ ਉਮਰ ਸਨ ਜਦੋਂ ਉਹਨਾਂ ਨੇ ਵਿਛੋੜਾ ਕਰ ਦਿੱਤਾ, ਅਤੇ ਆਖਣ ਲੱਗੇ ਸੜਕਾਂ ਦੇ ਉੱਪਰ ਅਤੇ ਆਖਿਆ ਕਿ ਤੁਸੀਂ ਭਾਈ ਜੇਠਾ ਨੂੰ ਜਾਣਦੇ ਹਾਂ, ਆਪ ਜੀ ਗੁਰੂ ਅਮਰਦਾਸ ਜੀ ਦੇ ਜਵਾਈ ਨੂੰ ਜਾਣਦੇ ਹਾਂ। ਅਤੇ ਉੱਥੇ ਇੱਕ ਗੁਰਸਿੱਖ ਜੋ ਸੜਕ ਦੇ ਉੱਪਰ ਚਿੱਟੇ ਸਵੈਦ ਕੱਪੜੇ ਪਾਏ ਹੋਣ, ਸਿਰ ਦੇ ਉੱਪਰ ਉਹਨੇ ਮਿੱਟੀ ਦੀ ਟੋਕਰੀ ਭਰੀ ਅਤੇ ਦਾੜੀ ਚਿੱਕੜ ਦੇ ਨਾਲ ਲਿਬੜੇ ਹੋਏ, ਸਾਰੇ ਕੱਪੜੇ ਚਿੱਕੜ ਨਾਲ ਲਿਬੜੇ ਹੋਏ। ਪਿਆਰਿਓ ਉਹ ਇੱਕ ਭੱਜਾ ਆਇਆ ਅਤੇ ਉਹਨੇ ਆਖਿਆ ਤੁਸੀਂ ਜੇਠੇ ਨੂੰ ਲੱਭਦੇ ਹੋ, ਤੁਸੀਂ ਜੇਠੇ ਦੇ ਰਿਸ਼ਤੇਦਾਰ ਹੋ? ਅਤੇ ਉਹਨਾਂ ਨੇ ਆਖਿਆ ਹਾਂਜੀ ਸਾਨੂੰ ਲੈ ਜਾਓ ਉਹਦੇ ਕਮਰੇ ਤੱਕ, ਉਹਦੇ ਮਹਿਲ ਤੱਕ ਸਾਨੂੰ ਲੈ ਜਾਓ। ਅਤੇ ਉਸ ਸਮੇਂ ਉਸ ਗੁਰਸਿੱਖ ਨੇ ਆਖਿਆ ਤੁਸੀਂ ਜੇਠੇ ਦੇ ਰਿਸ਼ਤੇਦਾਰ ਹੋ, ਮੇਰੇ ਇੰਨੇ ਚੰਗੇ ਪੱਗ ਮੈਂ ਹੀ ਜੇਠਾ ਹਾਂ, ਮੇਰਾ ਨਾਂ ਜੇਠਾ ਹੈ। ਅਤੇ ਤਿਨ੍ਹਾਂ ਨੇ ਆਖਿਆ ਕਿ ਤੇਰੀ ਕੀ ਹਾਲਤ ਬਣਾਈ ਹੋਈ ਹੈ, ਸਿਰ 'ਤੇ ਮਿੱਟੀ ਦਾ ਟੋਕੜਾ, ਦਾੜੀ ਲਿਬੜੀ ਹੋਈ, ਕੱਪੜੇ ਵੀ ਲਿਬੜੇ ਹੋਏ। ਉਹਨਾਂ ਨੇ ਬਾਹੋਂ ਫੜ ਕੇ ਗੁਰੂ ਅਮਰਦਾਸ ਜੀ ਦੇ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਲੈ ਆ ਕੇ ਅਤੇ ਇਹ ਸ਼ਬਦ ਆਖੇ। ਇਹ ਕਵੀ ਸੰਤੋਖ ਸਿੰਘ ਜੀ ਆਖਦੇ ਹਨ, ਆਖਦੇ ਕਿ ਇਸ ਬੱਚੀ ਨੇ ਸਾਡੇ ਸਾਰੇ ਕੁੱਲ ਦੀ ਜੋ ਲਾਜ ਸੀ ਉਹ ਸਾਰੀ ਗਵਾ ਦਿੱਤੀ। ਇਹ ਵੀ ਜਨਮਿਆ ਬੰਸ ਹਮਾਰੇ, ਲਾਜ ਗਵਾਈ ਸਰ ਪ੍ਰਕਾਰੇ। ਉਹਨਾਂ ਨੇ ਫਿਰ ਸ਼ਬਦ ਆਖੇ ਕਿ ਇਹ ਨਹੀਂ ਚੰਗਾ ਹੁੰਦਾ ਕਿ ਜਦੋਂ ਇਹਦੀ ਮਾਂ ਚੜ੍ਹਾਈ ਕਰਦੀ ਆਪਾਂ ਇਹਨੂੰ ਵੀ ਉੱਥੇ ਹੀ ਅੱਗ ਦੇ ਵਿੱਚ ਸੁੱਟ ਦਿੰਦੇ, ਜਦੋਂ ਇਹ 7 ਸਾਲ ਦੀ ਆਯੂ ਦੇ ਵਿੱਚ ਸੀ ਇਹਨੂੰ ਵੀ ਆਪਾਂ ਅੱਗ ਦੇ ਵਿੱਚ ਆਪਾਂ ਇਸ ਬੱਚੇ ਨੂੰ ਉਦੋਂ ਸੁੱਟ ਦਿੰਦੇ। 7 ਸਾਲ ਦੇ ਬੱਚੇ ਨੇ ਆਪਣੇ ਹੱਥਾਂ ਦੇ ਨਾਲ ਆਪਣੇ ਪਿਤਾ ਦਾ ਸੰਸਕਾਰ ਕੀਤਾ ਅਤੇ ਇਸ ਬੱਚੇ ਦੇ ਸਾਹਮਣੇ ਇਹ ਆਖਦੇ ਹਨ। ਅਤੇ ਉਸ ਸਮੇਂ ਭਾਵੇਂ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਸਾਰੀ ਗੱਲ ਸੁਣਦੇ ਹੋਏ ਅਤੇ ਜਦੋਂ ਰਿਸ਼ਤੇਦਾਰਾਂ ਨੇ ਇਹ ਵੀ ਆਖਿਆ ਕਿ ਹੇ ਗੁਰੂ ਰਾਮਦਾਸ ਜੀ ਇਹ ਤਾਂ ਬੱਚਾ ਆ, ਇਹਦੇ ਵਿੱਚ ਕੋਈ ਸਿਆਣਪ ਨਹੀਂ, ਪਰ ਤੁਸੀਂ ਤਾਂ ਸਿਆਣੇ ਆ, ਤੁਹਾਡੇ ਵਿੱਚ ਤਾਂ ਬੜੀ ਸੂਝਵਾਨ ਹੈ, ਤੁਹਾਡੇ ਵਿੱਚ ਬੜਾ ਗਿਆਨ ਹੈ, ਤੁਸੀਂ ਬੜੇ ਵੱਡੇ ਗੁਰੂ ਹੋ, ਤੁਹਾਡੇ ਤਾਂ ਪਰਵੱਟੇ ਵੀ ਬੜੇ ਚਿੱਟੇ ਹੋ ਗਏ ਨੇ,
ਤੁਹਾਡੇ ਪ੍ਰਵੱਟੇ ਵੀ ਅੱਖਾਂ ਸਾਹਮਣੇ ਆ ਰਹੇ ਨੇ। ਇਤਿਹਾਸ ਵਿੱਚ ਇਹ ਲਿਖਿਆ ਜਾਂਦਾ ਕਿ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਦੇ ਪ੍ਰਵੱਟੇ ਇੰਨੇ ਚਿੱਟੇ ਸਨ, ਪ੍ਰਕਾਸ਼ ਵਿੱਚ ਚਮਕਦੇ ਹੋਏ ਉਹਨਾਂ ਦੇ ਅੱਖਾਂ ਦੇ ਸਾਹਮਣੇ ਆਉਂਦੇ ਹਨ। ਦੇ ਯੂਸ ਟੂ ਕਮ ਇਨ ਫਰੰਟ ਆਫ ਦੀ ਆਈਜ਼, ਦੈਟਸ ਹਾਊ ਵੈਲਿਊਬਲ ਦੇ ਯੂਸ ਟੂ ਬੀ। ਪਿਆਰੇ, ਪਰ ਜਦੋਂ ਇਹ ਬਚਨ ਸੁਣੇ ਕਿ ਗੁਰੂ ਦੇ ਖਿਲਾਫ, ਉਦੋਂ ਭਾਈ ਜੇਠਾ ਵੀ ਬੋਲ ਪਿਆ। ਭਾਈ ਜੇਠਾ ਬੋਲੇ ਕਿ ਤੁਸੀਂ ਕਹਿੰਦੇ ਹੋ ਕਿ ਮੇਰਾ ਗੁਰੂ ਸੂਝਵਾਨ ਨਹੀਂ, ਤੁਸੀਂ ਮੈਨੂੰ ਠੋਕਰ ਮਾਰੀ, ਮੈਨੂੰ ਕੋਈ ਗਲਾ ਨਹੀਂ, ਪਰ ਮੈਨੂੰ ਮੈਂ ਇੱਕ ਚੀਜ਼ ਤੁਹਾਨੂੰ ਆਖਦਾ ਹਾਂ, ਮੇਰੇ ਜ਼ਿੰਦਗੀ ਵਿੱਚ ਬੜੇ ਦੁੱਖ ਸਨ, ਪਰ ਮੈਂ ਸਮਝਦਾ ਸਨ ਕਿ ਦੁੱਖ ਸਨ, ਪਰ ਜਦੋਂ ਮੈਂ ਗੁਰੂ ਦੀ ਸ਼ਰਨ ਵਿੱਚ ਆਇਆ ਨਾ, ਗੁਰੂ ਮੁਖ ਦੇਖ ਗੁਰੂ ਸੁਖ ਪਾਇਆ। ਜਦੋਂ ਮੈਂ ਗੁਰੂ ਦੇ ਦਰਸ਼ਨ ਕੀਤੇ ਤਾਂ ਮੇਰੇ ਸਾਰੇ ਜੀਵਨ ਦੇ ਸਾਰੇ ਦੁੱਖ ਦੂਰ ਹੋ ਗਏ। ਅਤੇ ਉਹ ਜਦੋਂ ਆਪਾਂ ਸੱਚੇ ਪਾਤਸ਼ਾਹ ਦਾ ਜੀਵਨ ਪੜ੍ਹਦੇ ਹਾਂ ਨਾ, ਇਹ ਸ਼ਬਦ ਆਪਣੇ ਮਨ ਦੇ ਵਿੱਚ ਯਾਦ ਆਉਂਦਾ ਕਿ ਹੀਰਾ ਲਾਲ ਅਮੋਲਕ ਹੈ ਪਾਰੀ, ਬਿਨ ਗਾਹਕ ਮੀਖਾ ਕਾਖਾ, ਰਤਨ ਗਾਹਕ ਗੁਰ ਸਾਧੂ ਦੇਖਿਓ, ਤਬ ਰਤਨ ਬਖਾਨੋ ਲਾਖਾ। ਜਦੋਂ ਹੀਰਾ ਘੜਿਆ ਜਾਂਦਾ ਪਿਆਰਿਓ, ਪਹਿਲਾਂ ਸਾਰੇ ਕਹਿੰਦੇ ਨੇ ਇਹ ਪੱਥਰ ਆ, ਇਹਦੀ ਕੋਈ ਕੀਮਤ ਨਹੀਂ, ਅਸਲ ਦੇ ਵਿੱਚ ਕਿਸੇ ਦੀ ਅੱਖ ਨਹੀਂ, ਕਿਸੇ ਦੀ ਪਛਾਣ ਨਹੀਂ, ਉਹ ਗਾਹਕ ਨਹੀਂ ਇਸ ਚੀਜ਼ ਦੇ। ਅਤੇ ਜਦੋਂ ਆਪਾਂ ਵਿੱਦਿਆ ਵੀ ਪੜ੍ਹਦੇ ਹਨ ਪਿਆਰਿਓ, ਕਈ ਵਾਰੀ ਸ਼ਸਤਰ ਵਿੱਦਿਆ, ਕਈ ਵਾਰੀ ਆਪਾਂ ਕੀਰਤਨ ਵਿੱਦਿਆ, ਉਸਤਾਦਾਂ ਨੂੰ ਪੁੱਛੀਏ ਕਿ ਕਿਹਨਾਂ ਨੂੰ ਸਿਖਾਇਆ ਜਾਂਦਾ, ਉਹ ਕਹਿੰਦੇ ਜਿਹੜੇ ਗਾਹਕ ਹਨ, ਜਿਹੜੇ ਜਗਿਆਸੂ ਨਹੀਂ, ਜਿਨ੍ਹਾਂ ਦੇ ਹਿਰਦੇ ਵਿੱਚ ਕੋਈ ਤਾਂਘ ਨਹੀਂ ਕਿ ਆਪਾਂ ਕੀਰਤਨ ਸਿੱਖੀਏ, ਸ਼ਸਤਰ ਵਿੱਦਿਆ ਸਿੱਖੀਏ, ਆਪਾਂ ਸੰਥਿਆ ਲਈਏ, ਰੱਬ ਦੀ ਪ੍ਰਾਪਤੀ ਕਰੀਏ, ਤਿਹਨਾਂ ਨੂੰ ਉਹ ਵਿੱਦਿਆ ਨਹੀਂ ਸਿਖਾਈ ਜਾਂਦੀ। ਇੱਕ ਸਮੇਂ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦੀ ਦਰਬਾਰ ਦੇ ਵਿੱਚ ਵੀ ਗੁਰਸਿੱਖ ਆਏ। ਇੱਕ ਹੁੰਦਾ ਪਿਆਰਿਓ ਆਪਣੀ ਆਸਾ, ਇੱਕ ਹੁੰਦੀ ਆਪਣੀ ਆਸ ਗਵਾ ਕੇ ਆਪਾਂ ਗੁਰੂ ਦੀ ਆਸ ਰੱਖਣੀ। ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਤਿੰਨ ਗੁਰਸਿੱਖ ਆਏ। ਪਹਿਲੇ ਗੁਰਸਿੱਖ ਨੇ ਆ ਕੇ ਸਭ ਤੋਂ ਪਹਿਲਾਂ ਗੁਰੂ ਦੀ ਪ੍ਰਕਰਮਾ ਕੀਤੀ, ਨਮਸਕਾਰ ਕੀਤਾ, ਹੱਥ ਜੋੜ ਕੇ ਵਿਰਾਗ ਵਿੱਚ ਆ ਕੇ ਸੱਚੇ ਪਾਤਸ਼ਾਹ ਮੈਨੂੰ ਬਖਸ਼ੋ। ਪੰਚਮ ਪਾਤਸ਼ਾਹ ਜੀ ਨੇ ਆਖਿਆ ਕਿ ਤੂੰ ਕੀ ਚਾਹੁੰਦਾ ਹਾਂ, ਵਟ ਯੂ ਵਾਂਟ। ਤੇ ਆਖਦਾ ਸੱਚੇ ਪਾਤਸ਼ਾਹ ਮੇਰੇ ਘਰ ਦੇ ਵਿੱਚ ਬੜਾ ਕਲੇਸ਼ ਹੈ, ਬੱਚੇ ਮੇਰੇ ਆਖੇ ਨਹੀਂ ਲੱਗਦੇ, ਸੱਚੇ ਪਾਤਸ਼ਾਹ ਤੁਸੀਂ ਰਹਿਮਤ ਕਰੋ, ਕਿਰਪਾ ਕਰੋ। ਅਤੇ ਪੰਚਮ ਪਾਤਸ਼ਾਹ ਜੀ ਨੇ ਆਖਿਆ ਤੁਸੀਂ ਗੁਰੂ ਦੇ ਲੰਗਰਾਂ ਵਿੱਚ ਜਾ ਕੇ ਨਾ ਤੁਸੀਂ ਸੇਵਾ ਕਰੋ, ਤੁਸੀਂ ਗੁਰੂ ਦੀ ਸੰਗਤ ਦੇ ਜੋੜੇ ਝਾੜੋ। ਦੂਸਰਾ ਗੁਰਸਿੱਖ ਆ ਕੇ ਨਮਸਕਾਰ ਕਰਕੇ ਜਦੋਂ ਪ੍ਰਕਰਮਾ ਕੀਤੀ, ਹੱਥ ਜੋੜ ਕੇ ਵਿਰਾਗ ਵਿੱਚ ਬਚਨ ਆਖੇ, ਸੱਚੇ ਪਾਤਸ਼ਾਹ ਘਰ ਦੇ ਵਿੱਚ ਮਾਇਆ ਦੀ ਘਾਟ ਹੈ, ਕਾਰੋਬਾਰ ਨਹੀਂ ਚੱਲਦੇ, ਆਪ ਜੀ ਰਹਿਮਤ ਕਰੋ, ਕਿਰਪਾ ਕਰੋ ਸੱਚੇ ਪਾਤਸ਼ਾਹ। ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਨੇ ਆਖਿਆ ਅਤੇ ਤੁਸੀਂ ਗੁਰੂ ਦੇ ਲੰਗਰਾਂ ਵਿੱਚ ਜਾ ਕੇ ਜੂਠੇ ਬਰਤਨਾਂ ਮਾਂਜੋ, ਗੁਰੂ ਦੀ ਸੰਗਤ ਦੇ ਜੋੜੇ ਝਾੜੋ। ਜਦੋਂ ਤੀਸਰਾ ਗੁਰਸਿੱਖ ਆਇਆ, ਜਦੋਂ ਨਮਸਕਾਰ ਕਰਕੇ ਪ੍ਰਕਰਮਾ ਕਰਕੇ ਵਿਰਾਗ ਵਿੱਚ ਹੱਥ ਜੋੜ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਰੀਰ ਦੇ ਰੋਗ ਬੜੇ ਹਨ, ਸਰੀਰ ਦੀ ਤੰਦਰੁਸਤੀ ਬਖਸ਼ੋ, ਸੱਚੇ ਪਾਤਸ਼ਾਹ ਜੀ ਨੇ ਆਖਿਆ ਤੁਸੀਂ ਗੁਰੂ ਦੇ ਲੰਗਰਾਂ ਵਿੱਚ ਜਾ ਕੇ ਅਤੇ ਜੂਠੇ ਬਰਤਨ ਤੁਸੀਂ ਮਾਂਜੋ, ਜੋੜੇ ਚਾੜੋ। ਤਿੰਨਾਂ ਤੋਂ ਬਾਅਦ ਇੱਕ ਹੋਰ ਗੁਰਸਿੱਖ ਆ ਕਰਕੇ ਜਦੋਂ ਨਮਸਕਾਰ ਕੀਤੀ, ਉਸੇ ਤਰੀਕੇ ਨਾਲ ਪ੍ਰਕਰਮਾ ਕਰਕੇ ਹੱਥ ਜੋੜ ਕਰਕੇ ਰੋਂਦਾ ਹੋਇਆ ਉਹਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰੋ। ਗੁਰੂ ਨੇ ਪੁੱਛਿਆ ਅਤੇ ਤੂੰ ਕੀ ਚਾਹੁੰਦਾ ਹਾਂ, ਵਟ ਯੂ ਵਾਂਟ। ਅਤੇ ਉਸ ਸਮੇਂ ਉਸ ਗੁਰਸਿੱਖ ਨੇ ਆਖਿਆ ਕਿ ਸੱਚੇ ਪਾਤਸ਼ਾਹ ਜਿਸ ਚੀਜ਼ ਦੀ ਭਾਲ ਵਿੱਚ ਮੈਂ ਸਾਂ ਉਹ ਚੀਜ਼ ਮੈਨੂੰ ਮਿਲ ਗਈ, ਹੋਰ ਮੈਂ ਕੀ ਪੁੱਛ ਸਕਾਂ, ਹੋਰ ਮੈਂ ਕੀ ਆਪ ਜੀ ਕੋਲੋਂ ਮੰਗ ਸਕਾਂ, ਆਪ ਜੀ ਦੇ ਦਰਸ਼ਨ ਦੀਦਾਰੇ ਹੋ ਚੁੱਕੇ ਨੇ, ਆਸ ਪਿਆਸੀ ਮੈਂ ਫਿਰੋਂ ਕਦ ਭੇਖੋਂ ਗੋਪਾਲ। ਕਈ ਵਾਰੀ ਆਪਾਂ ਹੋਰ ਚੀਜ਼ਾਂ ਦੀ ਆਸ ਵਿੱਚ ਕਈ ਵਾਰ ਭਟਕਦੇ ਹਾਂ, ਅਸ ਸੱਚ ਜਾਣਿਓ ਪਿਆਰਿਓ, ਜੇ ਆਪਾਂ ਝੂਠ ਦੀ ਆਸ ਰੱਖਾਂਗੇ, ਜੇ ਸੰਸਾਰ ਝੂਠੇ ਸੰਸਾਰ ਦੀ ਆਸ ਰੱਖਾਂਗੇ, ਜਿਸ ਤਰੀਕੇ ਨਾਲ ਇਹ ਸੰਸਾਰ ਸਾਰਾ ਵਿਨਾਸ਼ ਹੋਵੇਗਾ, ਇਹ ਸੰਸਾਰ ਸਾਰਾ ਨਾਸ ਹੋਵੇਗਾ, ਇਸੇ ਤਰੀਕੇ ਦੇ ਨਾਲ ਤੁਹਾਡੀ ਆਸ ਵੀ ਨਿਰਾਸ਼ ਹੋਵੇਗੀ ਪਿਆਰਿਓ। ਪਰ ਜੇ ਤੁਸੀਂ ਆਪਣੀ ਆਸ ਸੱਚ ਦੇ ਘਰ ਵਿੱਚ ਰੱਖੋਗੇ, ਉਸ ਸੱਚ ਦੇ ਘਰ ਵਿੱਚ ਪਿਆਰਿਓ, ਆਪਾਂ ਇਹ ਸ਼ਬਦ ਪੜ੍ਹਦੇ ਹਾਂ ਰੋਜ਼ਾਨਾ ਅੰਮ੍ਰਿਤ ਵੇਲੇ, ਆਪਾਂ ਪੜ੍ਹਦੇ ਹਾਂ
कि सोचै सोच ना होवी। इस आप पौड़ी पढ़ते हाँ, एंड दे विच आप पढ़ते हाँ किव सचियारा होई है किव कूड़ा टुटै पाल सचे आर किवें। असल दे विच जपजी साहिब की बाणी ये ब्रह्म ज्ञान दियां पौड़ियां आप विद्वाना ने महापुरखों ने आखिया गई हैं। ब्रह्म ज्ञान दियां पौड़ियां असल दे विच सचे आर तो आप सच के घर विच किवें प्रवेश करना। सचे आर आर दा संस्कृत दा शब्द अर्थ है आले, आले दा अर्थ है घर। आप सच का घर भाव सच का स्वरूप किवें बन सकीए ये एक सवाल रखिया। तो इस तरीके गुरु अर्जन देव जी सच्चे पातशाह उस समय आखते हैं जे तू इस आस रखता हाँ ना। गुरु अर्जन देव जी तख्तों से खलो करके हाथ जोड़ करके सच्चे पातशाह कहते हैं कि हे गुरसिखा जे तेरी ये आस है तो मेरी ये आस है जिमें तू मेरे नमस्कार चरणों से नमस्कार करके परिक्रमा की है। तू नहीं परिक्रमा करनी, मैं तेरे चरणों के उपर नमस्कार करके मैं तेरी परिक्रमा कराँगा। यह है असल दे विच गाहक लभना। हीरा लाल अमोलक है पारी बिन गाहक मीका काखा। रतन गाहक जब साधु देखियो तब रतन बखानो लाखा। उदों उस पत्थर की कीमत पै गई। सारे संगत दूरों नेड़ों चल के गुरु के दर्शन वास्ते आते ने प्यारे हो। तो उस समय जदों गुरु अमरदास ने भाई जीठा प्रति ये शब्द सुने कि तिना ने आख्या तुसी ए किवें ए कोई तरीका है जवाई नू रखण दा, जवाई तो सेवा करवाई दी, जवाई दा सत्कार कवी करी दा। तुसी इहदे सिर ते एक मिट्टी की टोकरी रखी है प्यारियो। उन्होंने आख्या रिश्तेदारा ने आख्या इहदी दाड़ा चिक्कड़ नाल लिबड़िया होया ते तिना दे कपड़े चिक्कड़ नाल लिबड़े होए। ते गुरु अमरदास जी ने रोस विच आ करके आख्या कि तुसी ए आखदे हन कि दे सिर ते टोकड़ा ये असल विच टोकरा नहीं, यह गुरु नानक दे घर दा चंदोआ है। जिसनू तुसी आखदे इसका दाड़ा चिक्कड़ नाल लिबड़िया है असल दे विच चिक्कड़ नहीं, ये फुल्लां दी सुगंधी है। ते जिसनू तुसी आखदे इस कपड़े चिक्कड़ नाल लिबड़े हुए हैं असल दे विच कपड़े चिक्कड़ नाल लिबड़े नहीं हैं, ये गुरु दे प्यार दे रंग दे विच भिज्जे हुए हैं। प्यारे वो यही होंदा गाहक। कई यह भी आखते हैं जदों आप खैर एक गाहक की एक मुल की गल करते हाँ जिमें ज्ञानी जी ने आप जी ने आप जी प्रति उन्होंने बेनतियां यह रखिया सन कि बटाले की धरती का की मुल है। इस धरती ते गुरु नानक देव जी सच्चे पातशाह जी ने संसार नाल सांझ पाई बड़ा वड्डा मुल है। पर मैं आप जी दे एक निम्रता सहित बेनती करना चाहना हाँ, भावें मेरा जन्म कनेडा की धरती का है पर जदों आप इस धरती पर आने हाँ वो चीज़ कितने भी नहीं मिलती। दिल्ली की धरती मैं पिछले साल किसी सिंह के नाल गड्डी विच बैठा होया, गड्डी विच जा रहे एक चौंक विच पहुंचे ते नाल सिंह ने आख्या ये है सीसगंज साहिब नाम। तो जो मैं घुमा के देखा कि यह सीसगंज साहिब है, पिछे साढ़े लाल किला है, तो एक चौंक है। गड्डी विच बैठे मेरे मन दे विच कोई फैमिलरिटी आई, मेरे मन दे विच मैं ये सोचा ये बड़ा सुनिया सुनिया लगता है कि छोटी उम्र तो जो आप भाई मतीदास जी भाई सतीदास जी भाई दयाला जी का प्रसंग सुनते आए हैं सुनते आए हैं तो बाद चो बच्चों ने सिखाते भी आए हैं। सुनते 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 मन दे विच आपां जदों कीर्तन करते हाँ जदों आपां ये शब्द पढ़ते हाँ करवट भला ना करवट तेरी ला गले सुन बिनती मेरी, आपां ये शब्द सुनते आए हैं। तो जदों मैं सिंह नूं पुछया कि वीर जी ये दसो चौंक किहड़ा आया तो उन्होंने घुमा के आख्या कि ये चांदनी चौंक है। तो मेरे मन दे विच इन्ना विराग आया जदों मैं धौण घुमा के देखिया ना पिछे यादगार बनी भाई मतीदास जी भाई सतीदास जी भाई दयाला जी। आप उस चौंक में खड़े हैं भावें इतने पी पी पैं पैं स्कूटर की गड्डिया की चलती है, कईयों शायद कीमत नहीं, भावें कई रोजाना उतों लंघते हैं पर जदों धौण घुमा के देखा मेरे हिरदे में वो बचन याद आ गए जदों भाई मतीदास जी ने यह आख्या
कि आरा प्यारा लगत है। सारा संसार कहिंदा सानू हीरे प्यारे ने, सारा संसार ये कहिंदा सानू भावें कनेडा आस्ट्रेलिया दूर दे देश प्यारे ने, सानू पैसे प्यारे ने प्यारे, असल विच ये हीरा नहीं, हीरा इत्थे है, हीरा लाल मोलक है पारी, बिन गाहक मीका काका। असल दे विच गाहक होवे ना ते सारे रतन, ओ हीरा ओदी कीमत कोई नहीं पा सकदा प्यारे। इस शब्द विच अगे गुरु रामदास जी सच्चे पातशाह आप नूं इह दसदे हन, मेरे मन जिहड़ा हीरा ना, मेरे मन गुप्त हीर हर राखा। ये हीरा बड़े गुप्त तरीके नाल रखिया गया अपने मन दे विच, ये गुप्त तरीके दे नाल असल दे विच जदों अपने अपने स्वयं स्वरूप नूं आपां पछाणन लगीए ना, उस रस्ते इस ब्रह्म ज्ञान दे रस्ते ते तुरीए, भगती दे रस्ते ते तुरीए, बाकी सारा संसार कहेगा सानू ये वस्तु प्यारी है, सानू लोकां दी लाज प्यारी है, सानू पैसा प्यारा है, पर वो भगत कहणगे भगता तै संसारियां जोड़ कदे ना आया। भगतां दा रस्ता होर ने ते संसारियां दा रस्ता होर है प्यारे। गुरु रामदास जी दा रस्ता होर सी, रिश्तेदारां दा रस्ता होर सी प्यारे। इत्थे गुरु अमरदास जी ने जो गुरु गाहक से दीन दयाल गुरु साधु मिलायो, जदों गुरु साधु नाल मिलाप होया, उस जवाहर नाल मिलाप होया जिन्हें कीमत पौनी सी प्यारे हो, दीन दयाल गुरु साधु मिलायो, उस समय असल दे विच उस समय हीरे दी परख अपने आप नूं पता लगती है। ये ना समझियो कि चंगे कर्मां दे नाल रब की प्राप्त हो जाती है, नहीं, चंगे कर्मां दे करन नाल गुरु की प्राप्ति होंदी है, गुरु की बख्शिश दे नाल ही रब की प्राप्ति होंदी है। सच्चे पातशाह ने एक विचोला पाया, असल दे विच जे आपां सोचिए कि मैं ही ब्रह्म हाँ, मैं ही वो परमात्मा हाँ, ब्रह्म अस्मी मैं, जे मैं शब्द आखा तो असल दे विच मेरा अहंकार नहीं जाएगा, क्योंकि मैं ये शायद आख सकां कि मैं ही ब्रह्मा, मैं ही करता, मेरे विच ही शक्ति है, पर असल विच रब की प्राप्ति इस तरीके नाल नहीं की जाती। जे मैं कहां मेरा मन निर्मल है, बस मन शुद्ध होना चाहिए, असल विच नहीं, गुरु की प्राप्ति रब की प्राप्ति उदों हुंदी है जदों आपां गुरु दे अगे ये कहने कि मेरा मन मैला है, जदों आपां ये गुरु दे अगे आखते हाँ कि मैं निर्गुण हाँ, मेरे गुण नहीं, जिदा ये सच्चे पातशाह आपां गुरु दे शब्द पढ़ते हाँ कि हम अवगुण भरे एक गुण नाही, साडे विच कोई गुण नहीं, साडे विच कुछ भी नहीं। असल दे विच प्यारियो जिदा एक मनमुख अपने कोठी विच रहिंदा होया अग्ञान दे विच सूरज दा प्रकाश भावें नया ना जानदा होवे, सूरज दा प्रकाश नहीं जानदा, इस शब्द विच सच्चे पातशाह ये आखदे हन मनमुख कोठी अग्ञान अंधेरा, तिन रतन ना लाखा। असल तरीके दे विच लखा लाखा दा अर्थ है कि जानना, उस रतन की कीमत नहीं पाई जाती, रतन की कीमत उदों पाई जाती है जदों कोई कीमत दिखाउंदा। गुरु दे दर दे विच सेवा भावना संगत करन दा, निम्रता सहित बेनतियां करना गुरु दे जस गाउण दा बड़ा वड्डा कीमत है, भावें गुरु कहणगे लोग कहें ये गीत है, असल विच संसार कह रहे ये तो गीत है, यह तो ब्रह्म विचार, ब्रह्म दी विचार है। कीर्तन दे आशिक कई होए ने, कोई भी जदों आपां कीर्तन दे आशिकां नूं पढ़दे हां उन्हां दे जीवन पढ़दे हां, एक हीरा सिंह रागी होया, तिन्हां दा कीर्तन सुन सुन के कईयां दे मन बदले, इस तरीके नाल कई अपने इतिहास विच रागी होए ने, इस गुण नूं गाउण वाले होए ने। असल दे विच कीर्तन उन्हां नूं सवाल पुछिया किसी ने कि तुसी कीर्तन दे अर्थ दसो, किसी विद्वान ने अर्थ किते कि रतन, किसने विद्वान ने अर्थ किते कि जिहड़ा कीमती रतन है, किसने होर वख वख अर्थ किते ने कीर्तन दे। ते जदों हीरा सिंह नूं पुछिया गया ना तुसी असल दे विच तुसी दसो, तुसी कीर्तन करन वाले हो दसो कि कीर्तन दे की अर्थ ने,
ਉਹ ਆਖਦੇ ਹਾਂ ਕਿ ਆਪਣੇ ਆਪ ਨੂੰ ਬਖਸ਼ਾਉਣਾ। ਕੀਰਤਨ ਦੇ ਅਰਥ ਮੇਰੇ ਵਾਸਤੇ ਹੋਰ ਕੁਛ ਨਹੀਂ। ਸੰਸਾਰ ਕਹਿੰਦਾ ਕਿ ਇਹਦਾ ਮੁੱਲ ਹੋਰ ਹੈ। ਆਪਾਂ ਭਾਵੇਂ ਟੂਨਾਂ ਪਿੱਛੇ ਜਾਈਏ, ਆਪਾਂ ਭਾਵੇਂ ਗੀਤ ਪਿੱਛੇ ਜਾਈਏ, ਪਰ ਨਹੀਂ, ਅਸਲ ਦੇ ਵਿੱਚ ਇਹ ਭਰਮਾਂ ਨੂੰ ਦੂਰ ਕਰਨ ਵਾਲੀ ਹੈ। ਭਗਤ ਰਵਿਦਾਸ ਜੀ, ਖੈਰ ਸਮਾਪਤੀ ਦਾ ਸਮਾਂ ਪਿਆ ਰਿਹਾ, ਮੈਂ ਇੱਕ ਟੂਕ ਮੰਤਰ ਇੱਕ ਹੋਰ ਬੇਨਤੀ ਕਰ ਜਾਵਾਂ ਕਿ ਅਸਲ ਦੇ ਵਿੱਚ ਭਰਮ ਕੀ ਹੈ, ਇਹ ਜੋ ਆਪਣਾ ਮਨ ਦਾ ਅਗਿਆਨ ਹੈ। ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ ਹੈ ਕਿ ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਹਨੂੰ ਆਪਾਂ ਸੰਸਾਰ ਸੱਚ ਮੰਨੀ ਬੈਠੇ ਹਾਂ, ਅਸਲ ਦੇ ਵਿੱਚ ਇਹ ਸੰਸਾਰ ਸੱਚਾ ਨਹੀਂ। ਜਿਹੜੀ ਚੀਜ਼ ਨੂੰ ਆਪਾਂ ਮੰਨੀ ਹੈ ਬੈਠੇ ਹਾਂ ਉਹ ਸੱਤ ਨਹੀਂ, ਇਹ ਇੱਕ ਭਰਮ ਹੈ। ਕਿਸ ਤਰੀਕੇ ਦੇ ਨਾਲ ਭਗਤ ਰਵਿਦਾਸ ਨੇ ਕਈ ਉਦਾਹਰਣਾਂ ਦਿੱਤੀਆਂ। ਉਹਨਾਂ ਨੇ ਆਖਿਆ, ਜਬ ਹਮ ਹੋਤੇ ਤਬ ਤੂੰ ਨਾਹੀਂ, ਅਬ ਤੂੰ ਹੀ ਮੈਂ ਨਾਹੀਂ। ਇਹ ਬ੍ਰਹਮ ਗਿਆਨ ਤੋਂ ਬਾਅਦ, ਅਸਲ ਦੇ ਵਿੱਚ ਉਸ ਦ੍ਰਿਸ਼ਟੀ, ਉਸ ਕਿਰਪਾ ਤੋਂ ਬਾਅਦ 'ਚ ਇਹ ਸ਼ਬਦ ਆਖ ਰਹੇ ਹਨ ਕਿ ਅਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ। ਜਿਵੇਂ ਇੱਕ ਸਮੁੰਦਰ ਦੀ ਤਰੰਗ ਇੱਕ ਵੇਵ ਉੱਪਰ ਨੂੰ ਉੱਠਦੀ ਹੈ, ਆਪਾਂ ਕਈ ਵਾਰੀ ਉਸ ਉਹਦਾ ਨਾਮ ਵੀ ਲਾ ਦਿੰਦੇ ਹਾਂ। ਕਈ ਵਾਰੀ ਹਰਕੇਨ ਆਉਂਦੇ ਨੇ, ਤੂਫਾਨ ਆਉਂਦੇ ਨੇ, ਵੀ ਹੈਵ ਟਾਈਫੂਨਸ ਐਂਡ ਵੀ ਡਿਫਰੈਂਟ ਹਰਕੇਨਸ ਐਂਡ ਮੈਨੀ ਮੈਨੀ ਡਿਫਰੈਂਟ ਥਿੰਗਸ, ਵੀ ਗਿਵ ਦਮ ਨੇਮਸ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਇਸ ਭਚਾਲ ਦਾ ਇਹ ਅਰਥ ਹੈ, ਆਪਾਂ ਕਹਿ ਦਿੰਦੇ ਹਾਂ ਇਸ ਸੁਨਾਮੀ ਦਾ ਇਹ ਨਾਮ ਲਾ ਦਿੱਤਾ, ਚਾਰਲੀ ਲਾ ਦਿੱਤਾ ਜਾਂ ਸਬਰੀਨਾ ਲਾ ਦਿੱਤਾ, ਵੱਖਰੇ ਵੱਖਰੇ ਨਾਮ ਲੱਗਦੇ ਨੇ। ਪਰ ਜਦੋਂ ਉਹ ਸਮੁੰਦਰ ਦੀ ਲਹਿਰ ਸਮੁੰਦਰ ਦੇ ਵਿੱਚ ਮਲੀਨ ਹੋ ਜਾਂਦੀ ਹੈ, ਲੀਨ ਹੋ ਜਾਂਦੀ ਹੈ, ਉਹਦਾ ਕੋਈ ਨਾਮ ਨਹੀਂ, ਉਹਦਾ ਸਮੁੰਦਰ ਹੀ ਨਾਮ ਪੈ ਜਾਂਦਾ। ਆਖਦੇ ਹਨ, ਨਰਪਤ ਏਕ ਸੰਘਾਸਨ ਸੋਇਆ, ਸੁਪਨੇ ਪਿਆ ਭਖਾਰੀ। ਇੱਕ ਰਾਜਾ ਤਖਤਾਂ ਦੇ ਉੱਪਰ ਬੈਠਾ ਹੋਇਆ, ਬੈਠ ਬੈਠ ਕੇ ਰਾਜ ਕਰਦਾ ਅਤੇ ਉਹਦੀ ਅੱਖ ਲੱਗ ਗਈ। ਜਦੋਂ ਉਸ ਰਾਜੇ ਦੀ ਅੱਖ ਲੱਗ ਗਈ, ਸੁਪਨੇ ਦੇ ਵਿੱਚ ਭਖਾਰੀ ਬਣ ਗਿਆ, ਅਛਤ ਰਾਜ ਵਿਛਰਤ ਦੁੱਖ ਪਾਇਆ। ਰਾਜ ਹਾਲੇ ਕਾਇਮ ਹੈ ਪਿਆਰਿਓ, ਤੁਸੀਂ ਸਭ ਅਕਾਲ ਪੁਰਖ ਦੇ ਪਰਮਾਤਮਾ ਦੇ ਰੂਪ ਹਨ। ਸੱਚੇ ਪਾਤਸ਼ਾਹ ਜੀ ਨੇ ਆਪ ਜੀ ਦੇ ਹਿਰਦਿਆਂ ਦੇ ਵਿੱਚ, ਆਪਣੇ ਦੇ ਮਨਾਂ ਦੇ ਵਿੱਚ ਇੱਕ ਬੜਾ ਕੀਮਤੀ ਹੀਰਾ ਪਾਇਆ। ਪਰ ਜੇ ਕੀ ਹੀਰੇ ਦੀ ਕੀਮਤ ਨਾ ਪਾਈਏ, ਨਾ ਪਛਾਣੀਏ, ਤਾਂ ਭਰਮ ਹੀ ਹੈ ਪਿਆਰਿਓ। ਨਰਪਤ ਏਕ ਸੰਘਾਸਨ ਸੋਇਆ, ਸੁਪਨੇ ਪਿਆ ਭਖਾਰੀ, ਅਛਤ ਰਾਜ ਵਿਛਰਤ ਦੁੱਖ ਪਾਇਆ। ਹਾਲੇ ਰਾਜ ਕਾਇਮ ਹੈ, ਪਰ ਸੁਪਨੇ ਦੇ ਵਿੱਚ ਜਦੋਂ ਭਖਾਰੀ ਬਣ ਕੇ ਠੋਕਰਾਂ ਖਾਂਦਾ, ਭੀਖ ਮੰਗਦਾ, ਉਦੋਂ ਦੁੱਖ ਪਾਉਂਦਾ, ਆਪਣੇ ਅਗਿਆਨ ਵਿੱਚ ਦੁੱਖ ਪਾ ਕੇ। ਅਸਲ ਦੇ ਵਿੱਚ ਭਗਤ ਰਵਿਦਾਸ ਜੀ ਕਹਿੰਦੇ, ਸੋਗਤ ਪਈ ਹਮਾਰੀ, ਇਹ ਸਾਡਾ ਹਾਲ ਹੈ। ਕਈ ਗਹਿਣੇ ਹੁੰਦੇ ਹਨ, ਗਹਿਣਿਆਂ ਦਾ ਵੱਖਰਾ ਵੱਖਰਾ ਨਾਮ ਦਿੱਤਾ ਜਾਂਦਾ ਹੈ। ਕਈ ਆਖਦੇ ਹਨ ਇਹ ਹਾਰ ਹੈ, ਕਈ ਆਖਦਾ ਇਹ ਮੂਰਤੀ ਹੈ, ਕਈ ਆਖਦਾ ਇਹ ਘੜੀ ਹੈ। ਅਸਲ ਦੇ ਵਿੱਚ ਜੇ ਉਹਨੂੰ ਅੱਗ ਦੇ ਉੱਪਰ ਰੱਖੋ, ਸੋਨਾ ਸਾਰਾ ਪਿਘਲ ਕੇ ਸਾਰੇ ਇਹ ਕਹਿਣਗੇ ਇਹਦਾ ਨਾਮ ਸੋਨਾ ਹੈ, ਨਾਮ ਮਿਟ ਜਾਂਦਾ। ਗੁਰੂ ਇੱਕ ਅਗਨ ਹੈ, ਗੁਰੂ ਇੱਕ ਪਾਰਖੂ ਹੈ, ਗੁਰੂ ਇੱਕ ਹੀੜਿਆਂ ਨੂੰ ਕਰਨ ਵਾਲਾ ਹੈ। ਕਿ ਜਦੋਂ ਆਪਾਂ ਗੁਰੂ ਰਾਮਦਾਸ ਜੀ ਦੇ ਜੀਵਨ ਵੱਲ ਦੇਖੀਏ ਪਿਆਰਿਓ, ਆਪਾਂ ਨੂੰ ਇਹ ਵੀ ਇੱਕ ਬੜੀ ਕਮਾਲ ਦੀ ਚੀਜ਼। ਭਾਵੇਂ ਆਪਾਂ ਇਹ ਆਖਦੇ ਹਨ ਕਿ ਗੁਰੂ ਸਾਹਿਬ ਦਾ ਇਤਿਹਾਸ ਹੈ, ਅਸਲ ਦੇ ਵਿੱਚ ਮਹਾਂਪੁਰਖਾਂ ਇਹ ਆਖਦੇ ਹਨ, ਜਿਹੜਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਦਾ ਸਾਰਾ ਇਤਿਹਾਸ ਪੜ੍ਹ ਜਾਵੇ ਨਾ, ਉਹਨਾਂ ਨੂੰ ਵੀ ਬ੍ਰਹਮ ਗਿਆਨ ਹੋ ਜਾਂਦਾ। ਗੁਰੂ ਰਾਮਦਾਸ ਜੀ ਮਹਾਰਾਜ, ਭਾਈ ਜੇਠਾ ਜੀ ਲਾਹੌਰ ਦੀ ਇੱਕ ਮੰਡੀ ਵਿੱਚ ਉਹਨਾਂ ਨੇ ਪ੍ਰਕਾਸ਼ ਲਿਆ, ਉਸ ਮੰਡੀ ਦਾ ਨਾਮ ਸੀ ਚੂਨਾ ਮੰਡੀ। ਚੂਨਾ ਦਾ ਅਰਥ ਹੈ ਜਦੋਂ ਹੀਰੇ ਨੂੰ ਘੜਨਾ ਹੋਵੇ, ਜੋ ਅੰਤ ਵਿੱਚ ਰਹਿ ਜਾਂਦਾ ਉਹਨਾਂ ਨੂੰ ਆਖਿਆ ਜਾਂਦਾ ਹੈ ਚੂਨਾ ਜਾਂ ਚੂਨੀ। ਉਸ ਮੰਡੀ ਦੇ ਵਿੱਚ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਆਏ ਨੇ, ਜਿਸ ਮੰਡੀ ਦੇ ਵਿੱਚ ਹੀਰੇ ਕੜੇ ਜਾਂਦੇ ਨੇ, ਪਰ ਉੱਥੇ ਕਿਸੇ ਨੇ ਕੀਮਤ ਨਹੀਂ ਪਾਈ, ਜਿੱਦਾਂ ਉਹ ਘੁੰਗਣੀਆਂ ਦੇ ਹੋਕੇ ਮਾਰਦੇ ਸਨ। ਪਰ ਜਦੋਂ ਗੁਰੂ ਮਿਲਿਆ, ਗੁਰੂ ਨੇ ਕੀਮਤ ਪਾਈ, ਤਾਂ ਸਾਰਾ ਸੰਸਾਰ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਆ ਕਰਕੇ ਇਹ ਆਖਦਾ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਪਹਿਲਾਂ ਸਾਡੀ ਮਨ ਦੇ ਵਿੱਚ ਕੋਈ ਕੀਮਤ ਸੀ ਨਹੀਂ ਸੀ, ਪਰ ਹੁਣ ਤੁਹਾਡੇ ਦਰ 'ਤੇ ਆ ਕੇ ਆਪਾਂ ਇਹ ਮੰਗ ਰੱਖਦੇ ਹਾਂ ਸੱਚੇ ਪਾਤਸ਼ਾਹ
ਬਦੋ ਪੁਰਖ ਬਿਦਾਤੇ ਤਾਂ ਤੂੰ ਸੋਹਿਆ। ਸੱਚੇ ਪਾਤਸ਼ਾਹ ਸਾਡੇ ਮਨ ਦੇ, ਸਾਡੇ ਹਿਰਦੇ, ਸਾਡੇ ਜੀਵਨ 'ਤੇ ਕਿਰਪਾ ਕਰੋ। ਪਿਆਰਿਓ, ਮੈਂ ਇਹ ਤੁਹਾਡੇ ਅੱਗੇ ਇੱਕ ਬੇਨਤੀ ਕਰਦਾ ਹਾਂ, ਤੁਸੀਂ ਇਸ ਧਰਤੀ ਦਾ ਮੁੱਲ ਪਾਓ। ਮੈਂ ਭਾਵੇਂ ਤੁਹਾਡੇ ਸਾਹਮਣੇ ਤਾਂ ਇੱਕ ਬਲੈਤੀ ਜਿਹਾ ਬੱਚਾ ਹਾਂ, ਭਾਵੇਂ ਪੰਜਾਬੀ ਦੇ ਸ਼ਬਦ ਕਈ ਵਾਰੀ ਨਹੀਂ ਵੀ ਆਉਂਦੇ, ਆਪ ਜੀ ਵਿਦਵਾਨ ਹੋ, ਪਰ ਕਈ ਵਾਰੀ ਆਪਾਂ ਇਹ ਵੀ ਆਖਦੇ ਹਨ ਕਿ ਗੁਰਬਾਣੀ ਜੋ ਹੈ ਇਹ ਸਾਡੀ ਹੈ, ਪੰਜਾਬੀਆਂ ਦੀ ਵੀ ਹੈ, ਇਹ ਵੀ ਆਪਣੀ ਭੁੱਲ ਹੈ। ਅਸਲ ਦੇ ਵਿੱਚ ਗੁਰਬਾਣੀ ਪੰਜਾਬੀਆਂ ਦੀ ਨਹੀਂ, ਪੰਜਾਬੀ ਗੁਰਮੁਖੀ ਵਿੱਚੋਂ ਆਈ ਹੈ। ਜ਼ਿਆਦਾਤਰ ਗੁਰਬਾਣੀ ਪੰਜਾਬੀ ਵਿੱਚ ਲਿਖੀ ਨਹੀਂ, ਆਮ ਕਰਕੇ ਜਿਹੜੇ ਆਪਾਂ ਸ਼ਬਦ ਵੀ ਹੁਣ ਵੀ ਆਪਾਂ ਆਖੇ ਹਨ ਜਿਵੇਂ ਲਾਖਾ, ਇਹ ਅਸਲ ਦੇ ਵਿੱਚ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਹਨ। ਜਾਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਯਕ ਅਰਜ਼ ਗੁਫਤਮ ਪੇਸ ਤੋਂ ਦਰਗੋਸ ਕੁਨ ਕਰਤਾਰ, ਇਹ ਫਾਰਸੀ ਅਤੇ ਅਰਬੀ ਭਾਸ਼ਾ ਦੇ ਸ਼ਬਦ ਹਨ। ਕਈ ਵਾਰੀ ਸਾਨੂੰ ਪੁੱਛਦੇ ਹਨ, ਛੋਟੇ ਹੁੰਦਿਆਂ ਮੇਰੇ ਮਨ ਦੇ ਵਿੱਚ ਇੱਕ ਬੜੀ ਛੋਟੀ ਉਮਰ ਦੇ ਵਿੱਚ ਇੱਕ ਖਿੱਜ ਹੁੰਦੀ ਸੀ। ਅਸੀਂ ਜਦੋਂ ਗੁਰਦੁਆਰੇ ਜਾਣਾ, ਉਦੋਂ ਵਿਦਵਾਨਾਂ ਦੇ ਸਾਹਮਣੇ ਬੈਠ ਕਰਕੇ ਅਸੀਂ ਕਥਾ ਸੁਣਨੀ, ਸਾਨੂੰ ਬੜਾ ਚਾਅ ਹੁੰਦਾ ਸੀ। ਅਤੇ ਜਦੋਂ ਸੜਕ ਦੇ ਕਿਸੇ ਗੋਰੇ ਨੇ ਸਵਾਲ ਪੁੱਛਣਾ ਕਿ ਤੁਸੀਂ ਪੰਜਾਬੀ ਆ, ਮੈਂ ਕਿਹਾ ਹਾਂਜੀ ਅਸੀਂ ਘਰੇ ਪੰਜਾਬੀ ਬੋਲਦੇ ਹਾਂ। ਬੜਾ ਮਾਣ ਹੋਣਾ ਇਹਨਾਂ ਨੇ ਸਾਨੂੰ ਸਾਡੀ ਦਸਤਾਰ ਦੇਖ ਕੇ, ਸਾਡਾ ਦਮਾਲਾ ਦੇਖ ਕੇ ਇਹਨਾਂ ਨੇ ਸਾਡੀ ਪਛਾਣ ਕੀਤੀ। ਉਹ ਕਹਿੰਦੇ ਅੱਛਾ, ਫਿਰ ਤੁਸੀਂ ਬੜਾ ਡੁੰਮ ਡੁੰਮ ਲੱਕ ਲੱਕ ਬੜਾ ਕਰਦੇ ਹੁੰਦੇ ਆ, ਤੁਸੀਂ ਸ਼ਰਾਬ ਬੜੀ ਪੀਂਦੇ ਹੁੰਦੇ ਆ, ਤੁਹਾਡੇ ਤਾਂ ਵਰਲਡ ਰੈਕਡ ਆ ਸ਼ਰਾਬ ਪੀਣ ਦੇ। ਉਦੋਂ ਮਨ ਦੇ ਵਿੱਚ ਬੜੀ ਖਿੱਚ ਆਉਂਦੀ ਹੈ ਕਿ ਸ਼ਾਇਦ ਮਨ ਮੈਂ ਇੱਥੇ ਇਹਨੂੰ ਨਾ ਹੀ ਕਹਾਂ ਕਿ ਮੈਂ ਪੰਜਾਬੀ ਨਹੀਂ। ਉਦੋਂ ਕਈ ਵਾਰੀ ਵਖਰੇਵਾਂ ਕਰਦਾ ਹੁੰਦਾ ਕਿ ਪੰਜਾਬੀਆਂ ਦੇ ਵਿੱਚ ਸਿੱਖਾਂ ਦੇ ਵਿੱਚ ਬੜਾ ਫਰਕ ਆ, ਬੜਾ ਅੰਤਰਾ ਹੈ। ਉਹ ਕਹਿੰਦੇ ਅੱਛਾ, ਸਾਨੂੰ ਤਾਂ ਇਹ ਨਹੀਂ ਦੱਸਿਆ ਗਿਆ। ਸਾਡੇ ਸਕੂਲ ਦੇ ਵਿੱਚ ਕਈ ਪੰਜਾਬੀ ਮੁੰਡੇ ਪੜ੍ਹਦੇ ਸਨ, ਅਤੇ ਮੈਂ ਪੁੱਛਦਾ ਉਹਨਾਂ ਨੇ ਕੀ ਸਿਖਾਇਆ। ਉਹਨਾਂ ਨੇ ਆਖਿਆ ਕਿ ਜਿੰਨੀਆਂ ਪੰਜਾਬੀ ਵਿੱਚ ਗਾਲਾਂ ਉਹਨਾਂ ਨੇ ਸਾਨੂੰ ਸਿਖਾਈਆਂ। ਅਸੀਂ ਪੰਜਾਬੀ ਜਾਣਦੇ ਹਾਂ ਪਰ ਕੀ ਜਾਣਦੇ ਹਾਂ, ਜਿੰਨੀ ਵੀ ਗਾਲਾਂ, ਗੰਦੀਆਂ ਗੰਦੀਆਂ ਗਾਲਾਂ। ਪਿਆਰਿਓ, ਇਹ ਆਪਣਾ ਕਹਿ ਲਓ ਸੱਭਿਆਚਾਰ ਨਹੀਂ, ਸਾਡਾ ਸੱਭਿਆਚਾਰ ਹੈ ਘੋੜਾ, ਸਾਡਾ ਸੱਭਿਆਚਾਰ ਹੈ ਸ਼ਸਤਰ, ਸਾਡਾ ਸੱਭਿਆਚਾਰ ਹੈ ਜੰਗ, ਸਾਡਾ ਸੱਭਿਆਚਾਰ ਹੈ ਫਰਲਾ, ਸਾਡਾ ਸੱਭਿਆਚਾਰ ਹੈ ਕੀਰਤਨ, ਸਾਡਾ ਸੱਭਿਆਚਾਰ ਹੈ ਗੁਰੂ ਦੇ ਗੁਣ ਗਾਉਣੇ, ਸਾਡਾ ਸੱਭਿਆਚਾਰ ਹੈ ਜੋੜੇ ਚੜ੍ਹਨੇ, ਜੂਠੇ ਭਾਂਡੇ ਬਰਤਨ ਮਾਂਜਣੇ, ਦਸਤਾਰ ਸਜਾਉਣੀ, ਚੜ੍ਹਦੀ ਕਲਾ ਵਿੱਚ ਆਪਾਂ ਬੋਲ ਬੋਲਣੇ। ਨਿਹੰਗ ਸਿੰਘਾਂ ਦੇ ਬੋਲੇ ਹੁੰਦੇ ਸਨ ਕਿ ਆਪਾਂ ਆ ਲੜਾਕੀ ਫੜਾਈ, ਅਸਲ ਦੇ ਵਿੱਚ ਕਹਿੰਦੇ ਹੁਣ ਮਿਰਚ ਫੜਾਈ, ਪਰ ਕਹਿੰਦੇ ਹੁੰਦੇ ਆ ਲੜਾਕੀ, ਬੋਲ ਹੀ ਇਹੋ ਜਿਹੇ ਚੜ੍ਹਦੀ ਕਲਾ ਵਿੱਚ। ਅਤੇ ਕਈ ਵਾਰੀ ਪਿਆਰਿਓ, ਜਦੋਂ ਆਪਾਂ ਮੈਂ ਕਈ ਥਾਵਾਂ ਵਿੱਚ ਜਾਂਦਾ ਹਾਂ, ਅਤੇ ਆਮ ਕਰਕੇ ਇਹ ਪੁੱਛਿਆ ਜਾਂਦਾ ਹੈ ਕਿ ਵੀਰ ਜੀ ਸਾਡੇ ਮਨ ਦੇ ਵਿੱਚ ਡਿਪਰੈਸ਼ਨ ਐਂਗਜ਼ਾਇਟੀ ਬੜੀ ਹੈ। ਪਿਆਰਿਓ, ਸਮਾਂ ਨਹੀਂ ਉਸ ਵਿਚਾਰ ਕਰਨ ਦਾ, ਪਰ ਮੈਂ ਇਹ ਤੁਹਾਨੂੰ ਆਖਦਾ ਕਿ ਉਹ ਸਾਰੇ ਮਨਾਂ ਦਾ, ਭਾਵੇਂ ਤੁਸੀਂ ਸਾਈਕੋਲੋਜੀ ਦੇ ਪਿੱਛੇ ਪੜ੍ਹ ਜਾਓ, ਸਾਈਕੋਲੋਜੀ ਦੀ ਡਿਗਰੀ ਦਾਸ ਨੇ ਭਾਵੇਂ ਕੀਤੀ ਹੈ, ਉਹਦੇ ਵਿੱਚੋਂ ਮੈਂ ਵੀ ਇਹ ਆਖਦਾ ਉਹਦੇ ਵਿੱਚੋਂ ਕੱਖ ਨਹੀਂ ਮਿਲਣਾ। ਐਂਗਜ਼ਾਇਟੀ, ਡਿਪਰੈਸ਼ਨ, ਜੋ ਵੀ ਤੁਹਾਡੇ ਮਨ ਦੇ ਰੋਗ ਹਨ, ਉਹਨਾਂ ਦਾ ਹੱਲ ਇਹੀ ਹੈ ਕਿ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾ, ਗੁਰੂ ਦਾ ਪਾਣਾ ਮੰਨਣਾ। ਜਦੋਂ ਆਪਾਂ ਗੁਰੂ ਦਾ ਪਾਣਾ ਮੰਨਣ ਲੱਗ ਪਈਏ ਨਾ, ਮਨ ਦੇ ਵਿੱਚ ਸ਼ਾਂਤੀ ਹੀ ਸ਼ਾਂਤੀ, ਜੋ ਹੋਵੇ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਜਦੋਂ ਆਪਾਂ ਕਿਸੇ ਚੀਜ਼ ਨੂੰ ਛੱਡ ਨਾ ਸਕੀਏ ਨਾ, ਮਨ ਦੇ ਵਿੱਚ ਕ੍ਰੋਧ ਉਪਜਦਾ, ਮੈਂ ਇਹ ਚਾਹੁੰਦਾ ਸੀ ਇਹ ਕਿਉਂ ਨਹੀਂ ਹੋਇਆ, ਬੁੱਧੀ ਨਾਸ ਹੁੰਦੀ ਪਿਆਰਿਓ, ਬੁੱਧੀ ਨਾਸ ਹੋ ਗਈ, ਸਾਰਾ ਜੀਵਨ ਨਾਸ ਹੋ ਗਿਆ। ਆਪਾਂ ਗੁਰੂ ਰਾਮਦਾਸ ਜੀ ਮਹਾਰਾਜ ਕੋਲੋਂ ਨਿਮਰਤਾ ਸਿੱਖੀ ਹੈ, ਗੁਰੂ ਦੇ ਚਰਨਾਂ ਦੇ ਉੱਪਰ ਟਹੀ ਹੈ, ਪਰ ਇਹ ਵੀ ਨਾ ਆਪਾਂ ਇਹ ਢਿੱਲੜਪਣਾ ਨਾ ਆਖੀਏ, ਕਿਉਂਕਿ ਗੁਰੂ ਰਾਮਦਾਸ ਜੀ ਦੇ ਇਹ ਵੀ ਸ਼ਬਦ ਹਨ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿੰਨ ਮਾਤ ਕੀਚੈ ਹਰ ਬਾਂਝਾ, ਇਹ ਵੀ ਜੈ ਸ੍ਰੀ ਵਾਰਕਾ ਸ਼ਬਦ ਹੈ। ਆਪਾਂ ਗੁਰੂ ਦੇ ਚਰਨਾਂ ਦੇ ਉੱਪਰ ਢਹਿ ਪਈਏ। ਪਿਆਰਿਓ, ਦਾਸ ਆਪ ਜੀ ਦੇ ਚਰਨਾਂ ਦੇ ਵਿੱਚ ਖਿਮਾ ਦਾ ਜਾਜਕ ਹੈ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰਾਂ ਦੀਆਂ ਗਲਤਾਂ ਬੁੱਲਾਂ ਚੁੱਕਾਂ ਹੋ ਗਈਆਂ ਨੇ। ਆਪ ਜੀ ਅੱਜ ਸੀਸ ਬਖਸ਼ਣਾ, ਇਸੇ ਤਰੀਕੇ ਦੇ ਨਾਲ ਦੇਸਾਂ ਵਿਦੇਸਾਂ ਦੇ ਵਿੱਚ, ਭਾਵੇਂ ਬਾਹਰ ਬੱਚਿਆਂ ਦੇ ਵਿੱਚ, ਭਾਵੇਂ ਜ਼ਿਆਦਾਤਰ ਅੰਗਰੇਜ਼ੀ ਵਿੱਚ ਆਪਾਂ ਉੱਥੇ ਕਥਾ ਵਿਚਾਰ ਕਰਦੀ ਹੈ, ਕਿਉਂਕਿ ਕਈ ਵਾਰੀ ਬੱਚਿਆਂ ਨੂੰ ਉੱਥੇ ਸਮਝ ਨਹੀਂ ਲੱਗਦੀ। ਮੈਂ ਇੱਥੇ ਆਖਾਂ ਨਾਮ ਜਪੋ ਮੇਰੇ ਸਾਜਣ ਸੈਣਾ, ਉਹਨਾਂ ਨੇ ਕਹਿਣਾ ਵਟ ਇਜ਼ ਦੈਟ ਮੀਨ। ਉਹਨਾਂ ਨੂੰ ਇਹ ਸ਼ਬਦਾਂ 'ਤੇ ਕਈ ਵਾਰੀ ਆਪਾਂ ਆਖਦੇ ਹਾਂ ਨਾ ਕਿ ਸਿਮਰੋ ਸਿਮਰੋ ਸੁੱਖ ਪਾਵੋ, ਆਪਣੇ ਵਾਸਤੇ ਇਹ ਬੜੇ ਸ਼ਬਦ ਸਪਸ਼ਟ ਅਰਥ ਨੇ, ਉਹਨਾਂ ਨੇ ਆਖਣਾ ਸਾਨੂੰ ਟ੍ਰਾਂਸਲੇਸ਼ਨ ਦਾ ਉਹ ਸਾਨੂੰ ਨਹੀਂ ਸਮਝ ਲੱਗਦੇ। ਤਾਂ ਕਰਕੇ
कई बार आप जिहड़े गाहक हुंदे ने जिग्यासापन बड़ा दुख बड़ा जदों ठोकर वजदी है ना संसार विचों उदों सारिआं दा मन कहिंदा यार शांति कित्थों मिलदी है। सुनिआ है गुरु रामदास जी दे घर तों गुरु नानक जी दे दर तों मिलदी है, पर सानूं कोई समझावे तां सही। इह मेरी बेनती है, तुसीं मेरे तों ज़्यादा हिंदी समझ लैंदे आ, तुसीं मेरे तों ज़्यादा पंजाबी समझ लैंदे आ, तुसीं सारे घरां दे विच जा के तुसीं भी प्रचार करिआ करो। मेरी इह तुहाडे मन दे विच बेनती है, तुहाडे विचों कोई भावें सरल अर्थां दे विच जपजी साहिब दे अर्थ करके ना हिंदी विच भावें इत्थे सड़क दे विच किसे नूं दस दवे, भावें सड़क दे खलो के भावें कोई रेहड़ी वाला होवे ना, तुसीं उहनां नूं जा के दसो कि मैं तुहानूं मूल मंत्र दे अर्थ समझाउंदा। इह तुसीं गुरु की बख्शिश प्राप्त करने वाले योग हो जाओगे। महाराज ये आखते हैं जन नानक धूड़ मंगे तिस गुरसिखी की, जो आप जपै अवरै नाम जपावै। इनियां बेनतियां प्रवान करनियां जी, सारी संगत गज बज के कलगीधर पातशाह जी के बख्शे हुए फतेह की फतेह प्रवान करनी जी। वाहेगुरु जी का खालसा, वाहेगुरु जी की फतेह। If you enjoyed this video, please like, comment, share and subscribe. Please donate and help spread Guruji's message. Link is in the description below. Waheguru Ji Ka Khalsa, Waheguru Ji Ki Fateh.